ਜਾਨਕੀ ਟੇਕ ਹਰ ਨਾਮ ਹਰ ਇਹ ਵਿਸਰਾਮ ਯਾਦ ਰੱਖਣ ਵਾਲਾ ਜਾਨਕੀ ਟੇਕ ਇਠਠਮਕ ਹਰ ਨਾਮ ਹਰ ਜਾਨਕੀ ਟੇਕ ਹਰ ਨਾਮ ਹਰ ਬਿਨ ਨਾਵੈ ਠਾਵਰ ਨ ਠਾਓ ਗੁਰਮਤੀ ਨਾਉ ਮਨ ਵਸੈ ਸਹਜੇ ਸਹਜ ਸਮਾਉ ਵੱਡ ਭਾਗੀ ਨਾਮ ਧਿਆਇਆ ਅਹਨ ਸੁਲਾਗਾ ਪਾਓ ਜਨ ਨਾਨਕ ਮੰਗੈ ਧੂੜ ਤੈਨ ਹਉ ਸਦ ਕੁਰਬਾਨ ਐ ਜਾਉ ਲਖ 84 ਮੇਦਣੀ ਤਿਸਨਾ ਜਲਤੀ ਕਰੇ ਪੁਕਾਰ ਇਹ ਮੋਹ ਮਾਇਆ ਸਭ ਫਸਰਿਆ ਨਾਲ ਚੱਲੈ ਨ ਅੰਤਿਵਾਰ ਬਿਨ ਹਰ ਸਾਤ ਨ ਆਵਈ ਕਿਸ ਆਗੇ ਕਰੀ ਪੁਕਾਰ ਵੱਡ ਭਾਗੀ ਸਤਗੁਰ ਪਾਇਆ ਲੁਜਿਆ ਬ੍ਰਹਮ ਵਿਚਾਰ ਜਿਸਨਾ ਅਗਨ ਸਭ ਬੋਝ ਗਈ ਜਨ ਨਾਨਕ ਹਰ ਔਰ ਤਾਰ ਅਸੀਂ ਖਤੇ ਬਹੁਤ ਕਮਾਵਦੇ ਅਸੀਂ ਖਤੇ ਬਹੁਤ ਕਮਾਵਦੇ ਖਤੇ ਉਚਾਰਨ ਕਰਨਾ ਕਿਤੇ ਖੱਤੇ ਨਹੀਂ ਕਹਿ ਦੇਣਾ ਆਮ ਪਾਠੀ ਸਿੰਘ ਖੱਤੇ ਕਹਿ ਜਾਂਦੇ ਹਨ ਖਤੇ ਉਚਾਰਨ ਕਰਨਾ ਖਦਾ ਆਦਾਰਤ ਹੁੰਦਾ ਭੁੱਲਾਂ ਗਲਤੀਆਂ ਇਸੇ ਤਰ੍ਹਾਂ ਪਿੱਛੇ ਪੰਕਤੀ ਤ੍ਰਿਸ਼ਨਾ ਅਗਨ ਸਭ ਬੁਝ ਗਈ ਇੱਥੇ ਵੀ ਪੂਲਾ ਹੀ ਉਚਾਰਨ ਕਰਨਾ ਬੁਝ ਨਹੀਂ ਕਹਿਣਾ ਹੈ ਅਸੀਂ ਖਤੇ ਬਹੁਤ ਕਮਾਵਦੇ ਅੰਤ ਨਾ ਪਾਰ ਆਵਾਰ ਕਮਾਵਦੇ ਸ਼ਬਦ ਹੈ ਨਾ ਇਹ ਵਾਵਾ ਜਿਹੜਾ ਹੈ ਥੋੜਾ ਜਿਹਾ ਭਰਮਾ ਬੂਲਦਾ ਹੁੰਦਾ ਕਮਾਵਦੀ ਕਈ ਵਾਰ ਕਮਾਵਦੇ ਕਹਿ ਜੰਨੇ ਆ ਤਾਂ ਉਹ ਵਾਵਾ ਨਹੀਂ ਬੋਲਿਆ ਜਾਂਦਾ ਪੂਰਾ ਸ਼ੁੱਧ ਕਮਾਵਦੀ ਅਸੀਂ ਖਤੇ ਬਹੁਤ ਕਮਾਵਦੇ ਅੰਤ ਨ ਪਾਰਾਵਾਰ ਹਰ ਕਿਰਪਾ ਕਰ ਕੈ ਬਖਸ਼ ਲੈ ਹੋ ਹਉ ਪਾਪੀ ਵਾਰ ਗੁਣਹਗਾਰ ਹਰ ਜੀਵ ਲੇਖੈ ਵਾਰਨ ਆਵਈ ਤੂੰ ਬਖਸ਼ ਮਿਲਾਵਣਹਾਰ ਗੁਰ ਤੁਠੈ ਹਰ ਪ੍ਰਭ ਮੇਲਿਆ ਸਭ ਕਿਲ ਵਿਖ ਕਟ ਵਿਕਾਰ ਜਿਨਾ ਹਰ ਹਰ ਨਾਮ ਧਿਆਇਆ ਜਿਨਾ ਹਰ ਹਰ ਨਾਮ ਧਿਆਇਆ ਜਨ ਨਾਨਕ ਤਿਨ ਜੈਕਾਰ ਵਿਛੜ ਵਿਛੜ ਜੋ ਮਿਲੇ ਸਤਿਗੁਰ ਕੀ ਪੈ ਭਾਏ ਜਨਮ ਮਰਨ ਨਿਹਚਲ ਭਏ ਗੁਰਮੁਖ ਨਾਮ ਤਿਆਏ ਗੁਰ ਸਾਧੂ ਸੰਗਤ ਮਿਲੇ ਹੀਰੇ ਰਤਨ ਲਭੰ ਨਾਨਕ ਲਾਲ ਅਮੂਲ ਕਾ ਗੁਰਮੁਖ ਖੋਜ ਲਹੰ ਮਨਮੁਖ ਨਾਮ ਨਾ ਚੇਤੇਓ ਤ੍ਰਿਗ ਜੀਵਨ ਤਿਗ ਜੀਵਨ ਤਿਗ ਵਾਸ ਤਿਗ ਪਾਠ ਹੈ ਤ੍ਰਿਗ ਨਹੀਂ ਕਹਿਣਾ ਹੈ ਤਿਗ ਜੀਵਨ ਤਿਗ ਵਾਸ ਜਿਸ ਦਾ ਦਿੱਤਾ ਖਾਣਾ ਪਹਿਨਣਾ ਸੋ ਮਨ ਨਾ ਵਸਿਓ ਗੁਣਤਾਸ ਇਹ ਮਨ ਸ਼ਬਦ ਨਾ ਭੇਦੇਓ ਕਿਉ ਹੋਵੈ ਘਰ ਵਾਸ ਮਨਮੁਖਿਆ ਦੋਹਾ ਗਣੀ ਆਵਣ ਜਾਣ ਮੁਈ ਆਸ ਗੁਰਮੁਖ ਨਾਮ ਸੁਹਾਗ ਹੈ ਮਸਤਕ ਮਣੀ ਲਿਖਿਆਸ ਹਰ ਹਰ ਨਾਮ ਔਰ ਧਾਰਿਆ ਹਰ ਹਿਰਦੈ ਕਮਲ ਪ੍ਰਗਾਸ ਸਤਗੁਰ ਸੇਵਨ ਆਪਣਾ ਹਉ ਸਾਧ ਬਲਹਾਰੀ ਤਾਸ ਨਾਨਕ ਤਿੰਨ ਮੁਖ ਉਜਲੇ ਜਿਨ ਅੰਤਰ ਨਾਮ ਪ੍ਰਗਾਸ ਸਬਦ ਮਾਰਾ ਸੋਈ ਜਾਨ ਸਿਜੈ ਬੇਨ ਸਬਦਾ ਮੁਕਤ ਨਾ ਹੋਈ ਵੇਖ ਕਰਹਿ ਬਹੁ ਕਰਮ ਵਿਗੁੱਤੇ ਪਾਇ ਦੂਜੈ ਪਰਜ ਵਿਗੋਈ ਨਾਨਕ ਬਿਨ ਸਤਗੁਰ ਨਾ ਨਾ ਪਾਈਐ ਜੇ ਸੋ ਲੋਚੈ ਕੋਈ ਹਰਿ ਕਾ ਨਾਮ ਅਤ ਵੱਡ ਊਚਾ ਊਚੀ ਹੂ ਊਚਾ ਹੋਈ ਅਪੜ ਕੋਈ ਨਾ ਸਕੈ ਜੇ ਸੋ ਲੋਚੈ ਕੋਈ ਮੋਖ ਸੰਜਮ ਹੱਛਾ ਨਾ ਹੋਵਈ ਕਾਰਪੇਖ ਭਵੈ ਸਭ ਕੋਈ ਗੋਰ ਕੀ ਪੌੜੀ ਜਾਏ ਚੜੈ ਕਰਮ ਪ੍ਰਾਪਤ ਹੋਈ ਅੰਤਰ ਆਏ ਵਸੈ ਗੋਰ ਸ਼ਬਦ ਵਿਚਾਰੈ ਕੋਇ ਨਾਨਕ ਸਬਦ ਮਾਰੈ ਮਨ ਮਾਨੀਐ ਸਾਚੇ ਸਾਚੀ ਸੋਇ